ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਆਸ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਅਤੇ ਮੇਰਾ ਨਾਂ ਕੈਵਨ ਸੰਧੂ ਆ। ਮੈਂ ਫਲੀਟ ਲਾਈਨ ਇੰਸ਼ੋਰੈਂਸ ਸਰਵਿਸਿਜ਼ ਤੋਂ ਹਾਂ ਅਤੇ ਅਸੀਂ ਕੈਲੀਫੋਰਨੀਆ ਲਾਇਸੈਂਸਡ ਇੰਸ਼ੋਰੈਂਸ ਬ੍ਰੋਕਰ ਹਾਂ ਅਤੇ ਸਾਡੀ ਸਪੈਸ਼ਲਿਟੀ ਸਿਰਫ ਟਰੱਕ ਇੰਸ਼ੋਰੈਂਸ ਆ। ਸੋ ਹਰ ਤਰ੍ਹਾਂ ਦੀ ਟਰੱਕ ਇੰਸ਼ੋਰੈਂਸ, ਭਾਵੇਂ ਤੁਹਾਡੀ ਪੋਲਿਸੀ ਰੀਨਿਊ ਹੋਣ ਵਾਲੀ ਆ, ਤੁਸੀਂ ਨਵੀਂ ਪੋਲਿਸੀ ਚਾਹੁੰਦੇ ਹੋ, ਤੁਹਾਡੇ ਟਰੱਕ ਦੀ ਫਿਜ਼ੀਕਲ ਡੈਮੇਜ, ਲਾਇਬਿਲਿਟੀ, ਕਾਰਗੋ, ਨੋਨ ਓਨ ਟ੍ਰੇਲਰ, ਵਰਕਰਸ ਕੰਪਨਸੇਸ਼ਨ, ਹਰ ਤਰ੍ਹਾਂ ਦੀ ਪੋਲਿਸੀਜ਼ ਤੁਹਾਨੂੰ ਲਿਖ ਕੇ ਦਿੰਦੇ ਹਾਂ। ਸਾਡੀ 24/7 ਸਰਵਿਸ ਆ ਸਾਡੀ। ਤੁਸੀਂ ਸਾਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਸਾਡਾ ਨੰਬਰ ਹੈਗਾ 1-800-405-7421, 1-800-405-7421, ਜਾਂ ਤੁਸੀਂ ਸਾਡੀ ਵੈਬਸਾਈਟ fleetlineinsurance.com 'ਤੇ ਜਾ ਕੇ ਕੰਟੈਕਟ ਅਸ ਫਾਰਮ ਸਾਡਾ ਭਰ ਸਕਦੇ ਹੋ ਅਤੇ ਉਹਦੇ 'ਚ ਆਪਣਾ ਨਾਂ ਅਤੇ ਇਨਫੋਰਮੇਸ਼ਨ ਪਾ ਦਿਓ। ਅਸੀਂ ਉਸੇ ਵੇਲੇ ਤੁਹਾਨੂੰ ਕੰਟੈਕਟ ਕਰਾਂਗੇ। ਸੋ ਤੁਸੀਂ ਸਾਰੇ ਟਰੱਕਿੰਗ ਦੇ ਵਿੱਚ ਹੈਗੇ ਹੋ ਜਾਂ ਜਾਣਾ ਚਾਹੁੰਦੇ ਹੋ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਟਾਈਮ ਟੂ ਟਾਈਮ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਅਤੇ ਸਿਰਫ ਟਰੱਕ ਇੰਸ਼ੋਰੈਂਸ ਦੀਆਂ ਨਹੀਂ, ਕਿਉਂਕਿ ਮੇਰੇ ਕੋਲ ਟਰੱਕਿੰਗ ਦਾ ਬਹੁਤ ਐਕਸਪੀਰੀਅੰਸ ਹੈ। ਆਲਮੋਸਟ 25 ਈਅਰਸ ਪਲੱਸ ਮੇਰੇ ਕੋਲ ਐਕਸਪੀਰੀਅੰਸ ਹੈ। ਮੈਂ ਟਰੱਕ ਡਰਾਈਵਰ ਤੋਂ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਓਨਰ ਆਪਰੇਟਰ ਰਿਹਾ, ਉਸ ਤੋਂ ਬਾਅਦ ਛੋਟੀ ਫਲੀਟ ਓਨਰ ਰਿਹਾ, ਛੋਟੀ ਫਲੀਟ ਦਾ। ਉਸ ਤੋਂ ਬਾਅਦ ਟਰੱਕਿੰਗ ਕੰਪਨੀ ਇਸਟੈਬਲਿਸ਼ ਕੀਤੀ। ਮੈਂ ਡੰਪ ਟਰੱਕਸ ਦਾ ਵੀ ਕੰਮ ਕੀਤਾ, ਕੰਟੇਨਰਸ ਦਾ ਵੀ ਕੀਤਾ, ਲੌਂਗ ਹਾਲ ਦਾ ਵੀ ਕੀਤਾ। ਸੋ ਕਾਈਂਡ ਆਫ ਲਿਟਲ ਬਿਟ ਆਫ ਐਕਸਪੀਰੀਅੰਸ ਇਨ ਐਵਰੀ ਫੀਲਡ। ਅਤੇ ਮੈਂ ਇਹ ਸਮਝਦਾ ਕਿ ਜੇ ਮੇਰੇ ਐਕਸਪੀਰੀਅੰਸ ਦਾ ਮੇਰੀ ਕਮਿਊਨਿਟੀ ਨੂੰ, ਆਪਣੇ ਟਰੱਕਰਸ ਨੂੰ, ਜਾਂ ਜਿਹੜੇ ਟਰੱਕਿੰਗ ਇੰਡਸਟਰੀ 'ਚ ਆਉਣਾ ਚਾਹੁੰਦੇ ਉਹਨਾਂ ਨੂੰ ਕੋਈ ਬੈਨੀਫਿਟ ਹੋਵੇ, ਤਾਂ ਮੈਂ ਸਮਝਦਾ ਚੰਗੀ ਗੱਲ ਹੈ। ਇਸ ਕਰਕੇ ਮੈਂ ਡਿਫਰੈਂਟ ਇਸ਼ੂਜ਼ ਦੇ ਉੱਤੇ ਵੀਡੀਓਜ਼ ਪਾਉਂਦਾ ਰਹਿੰਦਾ ਹੈ। ਸੋ ਅੱਜ ਆਪਾਂ ਗੱਲ ਕਰਨੀ ਹੈ ਡੰਪ ਟਰੱਕਸ ਬਾਰੇ। ਤੁਹਾਨੂੰ ਪਤਾ ਹੈ ਕਿ ਕੈਲੀਫੋਰਨੀਆ ਦੇ ਵਿੱਚ ਆਪਣੇ ਬਹੁਤ ਜ਼ਿਆਦਾ ਪੰਜਾਬੀ ਕਮਿਊਨਿਟੀ ਦੇ ਲੋਕ ਜਿਹੜੇ ਉਹ ਡੰਪ ਟਰੱਕ ਬਿਜ਼ਨਸ ਹੈਗੇ ਆ ਜਾਂ ਜਾਣਾ ਚਾਹੁੰਦੇ ਆ, ਕਿਉਂਕਿ ਵਧੀਆ ਬਿਜ਼ਨਸ ਆ। ਸੋ ਡੰਪ ਟਰੱਕ ਦੀ ਕੰਪਨੀ ਕਿਸ ਤਰ੍ਹਾਂ ਸ਼ੁਰੂ ਕਰਨੀ, ਭਾਵੇਂ ਤੁਸੀਂ ਇੱਕ ਟਰੱਕ ਨਾਲ ਕਰਨੀ ਆ ਜਾਂ ਜ਼ਿਆਦਾ ਨਾਲ ਕਰਨੀ, ਉਹ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਪ੍ਰੋਸੈਸ ਦੱਸੂਗਾ ਤਾਂ ਕਿ ਤੁਸੀਂ ਸ਼ੁਰੂ ਕਰ ਸਕੋ। ਅਤੇ ਬਾਕੀ ਮੈਂ ਬਾਰ ਇਹ ਆਪਣੀ ਰੇਡੀਓ ਇੰਟਰਵਿਊਜ਼ ਦੇ ਵਿੱਚ ਵੀ, ਵੀਡੀਓਜ਼ ਦੇ ਵਿੱਚ ਵੀ ਇਹ ਕਹਿੰਦਾ ਕਿ ਤੁਸੀਂ ਸਾਨੂੰ ਕਿਸੇ ਵੀ ਸਲਾਹ ਲਈ ਕਾਲ ਕਰ ਸਕਦੇ। ਜੇ ਸਿਰਫ ਇੰਸ਼ੋਰੈਂਸ ਦਾ ਸਾਡਾ ਬਿਜ਼ਨਸ ਹੈ, ਉਹਦੇ ਲਈ ਤਾਂ ਕਰੋ ਸਾਨੂੰ ਕਾਲ, ਪਰ ਅਦਰਵਾਈਜ਼ ਤੁਸੀਂ ਕੋਈ ਸਲਾਹ ਲੈਣੀ ਹੈ ਵੀ ਮੈਂ ਕਿਹੋ ਜਿਹੇ ਬਿਜ਼ਨਸ ਜਾਵਾਂ, ਮੈਂ ਕੰਪਨੀ ਕਿੱਦਾਂ ਸੈੱਟ ਕਰਾਂ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਾਂ, ਤੁਸੀਂ ਸਾਨੂੰ ਕਾਲ ਕਰ ਸਕਦੇ ਜੇ 1-800-405-7421, 1-800-405-7421 'ਤੇ। ਅਸੀਂ ਵਿਲ ਬੀ ਗਲੈਡ ਟੂ ਹੈਲਪ ਯੂ ਐਂਡ ਟਾਕ ਟੂ ਯੂ। ਸੋ ਨਾਓ, ਜੇ ਤੁਸੀਂ ਡੰਪ ਟਰੱਕ ਵਿੱਚ ਜਾਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਹੋਪਫੁਲੀ ਤੁਹਾਡੇ ਕੋਲ ਕਲਾਸ A ਲਾਇਸੈਂਸ ਹੈਗਾ, ਨਹੀਂ ਤਾਂ ਲੈ ਲਓ। ਉਸ ਤੋਂ ਬਾਅਦ ਐਕਸਪੀਰੀਅੰਸ ਜ਼ਰੂਰ ਲਓ। ਉਹ 3 ਤੋਂ 6 ਮਹੀਨੇ ਦਾ, ਬਹੁਤ ਲੰਮਾ ਲੋੜ ਨਹੀਂ, 3 ਤੋਂ 6 ਮਹੀਨੇ ਦਾ ਐਕਸਪੀਰੀਅੰਸ ਡੰਪ ਟਰੱਕ ਦਾ ਜ਼ਰੂਰ ਲਓ, ਕਿਉਂਕਿ ਉਹਦੇ 'ਚ ਬੜਾ ਸਪੈਸ਼ਲਾਈਜ਼ਡ ਹੁੰਦਾ ਵਾ। ਤੁਸੀਂ ਉਹਨੂੰ PTO ਨੂੰ ਯੂਜ਼ ਕਿੱਦਾਂ ਕਰਨਾ ਵਾ, ਆਪਣਾ ਬਾਕਸ ਕਿੱਦਾਂ ਤਾਂ ਚੁੱਕਣਾ, ਡਰੋਪ ਕਿੱਦਾਂ ਕਰਨਾ, ਲੋਡ ਕਿੱਦਾਂ ਕਰਨਾ, ਵੱਖੋ ਵੱਖਰੀਆਂ ਕੁਆਰੀਜ਼ ਦੇ ਵਿੱਚੋਂ ਸਮਾਨ ਕਿੱਦਾਂ ਚੁੱਕਣਾ, ਜੇ ਤੁਸੀਂ ਰੌਕਸ ਦਾ ਲੋਡ ਚੁੱਕਣਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਜੇ ਡਰਟ ਚੁੱਕਣੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਜੇ ਤੁਸੀਂ ਐਸਫਾਲਟ ਲੱਦਣੀ ਆ ਉਦੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਿਉਂਕਿ ਜੇ ਤੁਸੀਂ ਗਰਮ ਲੋਕਰ ਜਾਂ ਐਸਫਾਲਟ ਲੱਦਦੇ ਹੋ ਉਹ ਤੁਹਾਡੇ ਬਾਕਸ ਨੂੰ ਚਿੰਬੜ ਜਾਂਦੀ ਜੇ ਤੁਸੀਂ ਪ੍ਰੋਪਰਲੀ ਉਹਦੇ ਵਿੱਚ ਉਹਦੀ ਫੋਮ ਜਿਹੜੀ ਆ ਨਹੀਂ ਪਾਈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਸਿੱਖਣ ਦੀ ਲੋੜ ਹੁੰਦੀ ਹੈ। ਅਤੇ ਫਿਰ ਤੁਸੀਂ ਜਦੋਂ ਐਸਫਾਲਟ ਮੰਨ ਲਓ ਸੜਕ ਦੇ ਉੱਤੇ ਪਾ ਰਹੇ ਹੋ, ਤੁਸੀਂ ਉਹਨਾਂ ਦੀ ਮਸ਼ੀਨਰੀ ਦੇ ਨਾਲ ਬਰਾਬਰ ਚੱਲਣਾ ਹੁੰਦਾ, ਸਲੋਲੀ, ਉਹ ਪ੍ਰੋਪਰਲੀ ਕਿਵੇਂ ਚੱਲਣਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸੋ ਤਾਂ ਕਿ ਤੁਸੀਂ ਜਦੋਂ ਆਪਣਾ ਟਰੱਕ ਲਿਆਓ ਉਦੋਂ ਤੁਸੀਂ ਗਲਤੀਆਂ ਕਰਕੇ ਟਾਈਮ ਵੇਸਟ ਨਾ ਕਰੋ, ਤੁਹਾਨੂੰ ਸਭ ਕੁਛ ਪਤਾ ਹੋਵੇ। ਸੋ ਜੇ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਹੁਣ ਤੁਸੀਂ ਰੈਡੀ ਹੋ ਆਪਣਾ ਟਰੱਕਿੰਗ ਵਾਸਤੇ, ਤੁਸੀਂ ਡੰਪ ਟਰੱਕਸ ਦੀ ਕੰਪਨੀ ਖੋਲ੍ਹਣਾ ਚਾਹੁੰਦੇ ਹੋ ਜਾਂ ਇੱਕ ਟਰੱਕ ਨਾਲ ਕੰਪਨੀ ਖੋਲ੍ਹਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਕਾਰਪੋਰੇਸ਼ਨ ਜਾਂ LLC ਬਣਾਓ। ਇਹ ਗਲਤੀ ਆਪਣੇ ਬਹੁਤ ਜ਼ਿਆਦਾ ਬੰਦੇ ਕਰਦੇ ਆ। ਮੈਂ ਬਾਰ ਆਪਣੀ ਵੀਡੀਓਜ਼ 'ਚ ਕਹਿੰਦਾ ਕਿ ਆਪਣੇ ਪਰਸਨਲ ਨਾਂ ਦੇ ਉੱਤੇ ਕਦੀ ਵੀ ਟਰੱਕਿੰਗ ਕੰਪਨੀ ਨਾ ਖੋਲ੍ਹੋ, ਭਾਵੇਂ ਤੁਹਾਡੇ ਕੋਲ ਇੱਕ ਟਰੱਕ ਆ ਜਾਂ 100 ਟਰੱਕ ਆ। ਆਲਵੇਜ਼ ਕਾਰਪੋਰੇਸ਼ਨ ਬਣਾਓ ਜਾਂ LLC ਬਣਾਓ। ਉਹਦੇ ਨਾਲ ਕੀ ਹੁੰਦਾ ਵੀ ਤੁਹਾਡੀ ਪਰਸਨਲ ਲਾਇਬਿਲਿਟੀ ਘੱਟ ਜਾਂਦੀ ਹੈ ਜਾਂ ਨਹੀਂ ਰਹਿੰਦੀ। ਤੁਹਾਡੇ ਐਸੈਟਸ, ਪਰਸਨਲ ਐਸੈਟਸ ਹੈ, ਜਿੱਦਾਂ ਤੁਹਾਡਾ ਘਰ ਆ, ਤੁਹਾਡਾ ਬੈਂਕ ਅਕਾਊਂਟ ਆ, ਤੁਹਾਡੀਆਂ ਪ੍ਰੋਪਰਟੀਜ਼ ਆ, ਉਹ ਉਹਨਾਂ ਦਾ ਉਹ ਰਿਸਕ 'ਤੇ ਨਹੀਂ ਹੁੰਦੀਆਂ। ਜੇ ਕੋਈ ਕਲੇਮ ਪਊਗਾ ਵੀ ਉਹ ਤੁਹਾਡੀ ਕੰਪਨੀ 'ਤੇ ਹੋਊ, ਨਾ ਕਿ ਤੁਹਾਡੇ ਪਰਸਨਲ 'ਤੇ। ਸੋ ਇਟਸ ਇੰਪੋਰਟੈਂਟ ਕਾਰਪੋਰੇਸ਼ਨ ਜਾਂ LLC ਪਹਿਲਾਂ ਬਣਾਓ। ਬਹੁਤ ਸਾਰੀਆਂ ਕੰਪਨੀਜ਼ ਆ ਜਿਹੜੀਆਂ ਸਾਰੀਆਂ ਤੁਹਾਨੂੰ ਪੇਪਰ ਵਰਕ ਵਿੱਚ ਹੈਲਪ ਕਰਦੀਆਂ ਨੇ। ਸੋ ਤੁਸੀਂ ਉਹਨਾਂ ਨੂੰ ਲੱਭ ਸਕਦੇ ਹੋ। ਆਪਣੇ ਪੰਜਾਬੀ ਕੰਪਨੀਜ਼ ਹੈਗੀਆਂ ਨੇ ਬਹੁਤ। ਅਤੇ ਜੇ ਤੁਹਾਡੇ ਕੋਲ ਨਹੀਂ ਤੁਹਾਨੂੰ ਪਤਾ ਤੁਹਾਨੂੰ ਰੈਫਰਲ ਚਾਹੀਦਾ ਤਾਂ ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਬਹੁਤ ਵਧੀਆ
ਕੰਪਨੀਜ਼ ਜਿਨ੍ਹਾਂ ਨਾਲ ਅਸੀਂ ਡੀਲ ਕਰਦੇ ਹਾਂ ਜਾਂ ਅਸੀਂ ਰੈਫਰ ਕਰਦੇ ਹਾਂ, ਅਸੀਂ ਉਹਨਾਂ ਨੂੰ ਤੁਹਾਨੂੰ ਨੰਬਰ ਦੇ ਦਿਆਂਗੇ, ਉਹਨਾਂ ਨਾਲ ਗੱਲ ਕਰਾ ਦੇਂਗੇ, ਤੁਹਾਡਾ ਸਾਰਾ ਪੇਪਰ ਵਰਕ ਕਰ ਦੇਣਗੇ। ਉਸ ਤੋਂ ਬਾਅਦ ਨੈਕਸਟ ਸਟੈਪ ਆ CA ਨੰਬਰ ਲੈਣ ਦਾ, ਕਿਉਂਕਿ ਤੁਸੀਂ ਕੈਲੀਫੋਰਨੀਆ ਚੱਲਣਾ ਹੈ, ਇਸ ਕਰਕੇ ਤੁਹਾਨੂੰ CA ਨੰਬਰ ਚਾਹੀਦਾ। ਅਤੇ CA ਨੰਬਰ ਇਸ਼ੂ ਕਰਦੀ ਆ ਕੈਲੀਫੋਰਨੀਆ ਹਾਈਵੇ ਪੈਟਰੋਲ। ਸੋ ਤੁਸੀਂ CHP ਦੀ ਵੈਬਸਾਈਟ 'ਤੇ ਜਾ ਕੇ chp.ca.gov 'ਤੇ ਜਾ ਕੇ ਆਪਣਾ ਫਾਰਮ ਪਬਲੀਕੇਸ਼ਨ ਜਾਓਗੇ, ਉੱਥੇ ਫਾਰਮ ਹੈਗਾ ਮੋਟਰ ਕੈਰੀਅਰ ਪ੍ਰੋਫਾਈਲ ਫਾਰਮ, ਤੁਸੀਂ ਉਹ ਭਰ ਸਕਦੇ ਹੋ। ਭਰ ਕੇ ਉਹਦੇ ਵਿੱਚ ਐਂਡ ਦੇ ਵਿੱਚ ਇੱਕ ਫੈਕਸ ਨੰਬਰ ਹੁੰਦੇ ਆ ਲਿਖੇ, ਵੱਖੋ ਵੱਖਰੇ ਫੋਨ ਨੰਬਰਸ, ਜਿਹੜਾ ਤੁਹਾਡੀ ਨੇੜੇ ਦੀ ਲੋਕੇਸ਼ਨ ਹੈ ਉੱਥੇ ਫੈਕਸ ਕਰ ਦਿਓ। ਉਹ ਤੁਹਾਨੂੰ 2-3 ਦਿਨਾਂ ਬਾਅਦ ਕਾਲ ਕਰੋਗੇ ਅਤੇ ਤੁਹਾਨੂੰ ਦੇ ਦੇਣਗੇ ਨੰਬਰ, ਅਤੇ ਤੁਹਾਡੇ ਮੇਲ 'ਚ ਵੀ ਆ ਜਾਏਗਾ। ਨਹੀਂ ਤਾਂ ਤੁਸੀਂ ਉਹਨਾਂ ਨੂੰ ਮੇਲ ਵੀ ਕਰ ਸਕਦੇ ਹੋ, ਤੁਸੀਂ ਮੇਲ ਕਰ ਦਿਓ, ਤੁਹਾਨੂੰ ਮੇਲ ਵਿੱਚ ਹੀ ਵਾਪਸ ਤੁਹਾਡਾ CA ਨੰਬਰ ਵਿਦਿਨ ਵੀਕ 2 ਵੀਕਸ ਤੱਕ ਆ ਜਾਂਦਾ। ਸੋ ਜਦੋਂ ਤੁਸੀਂ ਇਹ ਸਾਰਾ ਕੁਛ ਲੈ ਲਿਆ, ਉਸ ਤੋਂ ਬਾਅਦ ਟਾਈਮ ਹੈ ਟਰੱਕ ਲੱਭਣ ਦਾ। ਹੁਣ ਡੰਪ ਟਰੱਕ ਜਿਹੜੇ ਕਈ ਤਰ੍ਹਾਂ ਦੇ ਆ, ਤੁਸੀਂ ਸੁਪਰ ਡੰਪ ਲੈ ਸਕਦੇ ਹੋ, ਸੁਪਰ 10 ਲੈ ਸਕਦੇ ਹੋ, 10 ਵੀਲਰ ਲੈ ਸਕਦੇ ਹੋ, ਐਂਡ ਡੰਪ ਚਲਾ ਸਕਦੇ ਹੋ, ਬਾਟਮ ਡੰਪ ਚਲਾ ਸਕਦੇ ਹੋ, ਡਬਲ ਬਾਟਮ ਚਲਾ ਸਕਦੇ ਹੋ, ਟਰਾਂਸਫਰ ਚਲਾ ਸਕਦੇ ਹੋ। ਇਹ ਸਾਰੇ ਡਿਫਰੈਂਟ ਟਾਈਪਸ ਆਫ ਡੰਪ ਟਰੱਕਸ ਹੈ। ਸੋ ਇਸੇ ਕਰਕੇ ਮੈਂ ਪਹਿਲਾਂ ਕਿਹਾ ਸੀ ਵੀ ਐਕਸਪੀਰੀਅੰਸ ਲੈ ਲਓ, ਕਿਉਂਕਿ ਜਦੋਂ ਤੁਸੀਂ ਐਕਸਪੀਰੀਅੰਸ ਲਓਗੇ ਤੁਹਾਨੂੰ ਪਤਾ ਲੱਗ ਜੂਗਾ ਕਿ ਮੈਂ ਕਿਹੜਾ ਟਰੱਕ ਲੈਣਾ ਹੈ, ਅਤੇ ਉਹ ਤੁਸੀਂ ਆਪਣਾ ਰਾਈਟ ਜਿਹੋ ਜਿਹਾ ਟਰੱਕ ਤੁਹਾਨੂੰ ਚਾਹੀਦਾ ਹੈ ਉਹੋ ਜਿਹਾ ਟਰੱਕ ਲੱਭੋ। ਅਤੇ ਟਰੱਕਸ ਅਵੇਲੇਬਲ ਹੁੰਦੇ ਨੇ ਮਾਰਕੀਟ ਦੇ ਵਿੱਚ, ਅਤੇ ਸੋ ਜਿਹੜਾ ਚੰਗਾ ਰੇਟ, ਤੁਹਾਨੂੰ ਬਹੁਤ ਜ਼ਿਆਦਾ ਮਹਿੰਗਾ ਲੈਣ ਦੀ ਲੋੜ ਨਹੀਂ, ਜਿਹਦੇ ਨਾਲ ਤੁਹਾਡਾ ਕੰਮ ਚੱਲਦਾ ਹੋਵੇ। ਮੈਂ ਬਾਰ-ਬਾਰ ਕਹਿੰਦਾ ਕਿ ਬਹੁਤ ਜ਼ਿਆਦਾ ਪੈਸਾ ਟਰੱਕ ਦੇ ਨਾਲ ਲਾਓ, ਕਿਉਂਕਿ ਉਹਦੇ ਨਾਲ ਤੁਹਾਡੀ ਪੇਮੈਂਟ ਵੀ ਵਧੂਗੀ, ਤੁਹਾਡੀ ਇੰਸ਼ੋਰੈਂਸ ਵੀ ਵਧੂਗੀ। ਸੋ ਉਹੋ ਜਿਹਾ ਟਰੱਕ ਲਓ ਜਿਹੜਾ ਚੰਗਾ ਹੋਵੇ ਅਤੇ ਤੁਹਾਡਾ ਕੰਮ ਚੱਲ ਜਾਵੇ। ਸੋ ਹੁਣ ਤੁਸੀਂ ਟਰੱਕ ਲੈ ਲਿਆ, ਉਸ ਤੋਂ ਬਾਅਦ ਰਜਿਸਟ੍ਰੇਸ਼ਨ ਵਾਸਤੇ ਤੁਸੀਂ ਕੋਸ਼ਿਸ਼ ਕਰ ਰਹੇ ਜੇ, ਅਤੇ ਨਾਲ ਤੁਸੀਂ ਇੰਸ਼ੋਰੈਂਸ ਲੈਣੀ ਹੈ, ਕਿਉਂਕਿ ਮੋਸਟਲੀ ਜੇ ਤੁਹਾਡਾ ਟਰੱਕ ਡੀਲਰ ਨੇ ਉਨੀ ਦੇਰ ਤੱਕ ਰਿਲੀਜ਼ ਨਹੀਂ ਕਰਨਾ ਜਿੰਨੀ ਦੇਰ ਤੱਕ ਇੰਸ਼ੋਰੈਂਸ ਨਹੀਂ ਹੈਗੀ। ਜੇ ਤੁਸੀਂ ਫਾਈਨੈਂਸ ਕਰਾਇਆ, ਵੈਸੇ ਵੀ ਤੁਸੀਂ ਟਰੱਕ ਚਲਾ ਨਹੀਂ ਸਕਦੇ ਰੋਡ 'ਤੇ ਜਿੰਨੀ ਦੇਰ ਇੰਸ਼ੋਰੈਂਸ ਨਹੀਂ ਹੈਗੀ। ਉਹਦੇ ਲਈ ਤੁਸੀਂ ਸਾਨੂੰ ਕਾਲ ਕਰੋ 1-800-405-7421 1-800-405-7421, ਜਾਂ ਤੁਸੀਂ ਸਾਡੇ ਵੈਬਸਾਈਟ fleetlineinsurance.com 'ਤੇ ਜਾ ਸਕਦੇ ਜੇ। ਉੱਥੇ ਜਾ ਕੇ ਤੁਸੀਂ ਕੰਟੈਕਟ ਅਸ ਫਾਰਮ ਭਰੋ, ਅਸੀਂ ਤੁਹਾਨੂੰ ਉਸੇ ਵੇਲੇ ਕਾਲ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਨੀਡਸ ਤੁਹਾਡੀ, ਚਾਹੇ ਤੁਸੀਂ ਰਿਨਿਊ ਕਰਾਉਣੀ ਆ ਜਾਂ ਤੁਸੀਂ ਨਵੀਂ ਇੰਸ਼ੋਰੈਂਸ ਲੈਣੀ ਆ, ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਵਧੀਆ ਇੰਸ਼ੋਰੈਂਸ ਲੈ ਕੇ ਦੇਵਾਂਗੇ A ਅਤੇ B ਰੇਟਡ ਕੰਪਨੀਜ਼ ਦੇ ਨਾਲ, ਅਤੇ ਤੁਹਾਡੀ ਪੋਲਿਸੀਜ਼ ਤੁਹਾਡੇ ਜਿੱਥੇ ਵੀ ਸਰਟੀਫਿਕੇਟਸ ਦੀ ਲੋੜ ਹੋਊ ਉਹਨਾਂ ਨੂੰ ਭੇਜਾਂਗੇ। ਸੋ ਤੁਹਾਡੀ ਇੰਸ਼ੋਰੈਂਸ ਤੁਸੀਂ ਲੈ ਲਈ, ਉਸ ਤੋਂ ਬਾਅਦ ਤੁਹਾਨੂੰ ਟਰੱਕ ਮਿਲ ਜੂਗਾ, ਅਤੇ ਉਸ ਤੋਂ ਬਾਅਦ ਹੈਗਾ ਕਿ ਆਪਾਂ ਸਟਾਰਟ ਕਿੱਦਾਂ ਕਰਨਾ। ਸੋ ਯੂ ਆਰ ਰੈਡੀ ਟੂ, ਸੋ ਜਦੋਂ ਤੁਹਾਡੀ ਇੰਸ਼ੋਰੈਂਸ ਮਿਲ ਗਈ, ਆਮ ਫੋਰਗੈਟਿੰਗ ਸਮਥਿੰਗ, ਜਦੋਂ ਤੁਹਾਡੀ ਇੰਸ਼ੋਰੈਂਸ ਮਿਲ ਗਈ, ਉਸ ਤੋਂ ਬਾਅਦ ਤੁਸੀਂ ਮੋਟਰ ਕੈਰੀਅਰ ਪਰਮਿਟ ਲੈਣਾ ਹੈ। ਅਤੇ ਸੋ ਮੋਟਰ ਕੈਰੀਅਰ ਪਰਮਿਟ ਜਿਹੜਾ CA ਨੰਬਰ 'ਤੇ ਬੇਸਡ ਹੁੰਦਾ, ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ CA ਨੰਬਰ ਅਪਲਾਈ ਕਰ ਦਿਓ, ਕਿਉਂਕਿ ਉਹਨੂੰ 2 ਹਫ਼ਤੇ ਆਉਣ ਨੂੰ ਲੱਗ ਜਾਣ, ਅਤੇ ਤੁਸੀਂ ਉਨੀ ਦੇਰ ਤੱਕ ਤੁਸੀਂ ਟਰੱਕ ਲੱਭ ਲਿਆ, ਇੰਸ਼ੋਰੈਂਸ ਹੋਈ। ਕਿਉਂਕਿ ਤੁਸੀਂ ਪਹਿਲਾਂ ਟਰੱਕ ਲੈ ਕੇ ਖੜਾ ਨਹੀਂ ਕਰਨਾ ਚਾਹੁੰਦੇ, ਮੈਂ ਤਾਂ ਹੀ ਐਡਵਾਈਜ਼ ਨਹੀਂ ਕੀਤਾ ਤੁਹਾਨੂੰ ਪਹਿਲਾਂ ਟਰੱਕ ਲੈਣ ਵਾਸਤੇ, ਕਿਉਂਕਿ ਇਹ ਸਾਰਾ ਬਾਕੀ ਪੇਪਰ ਵਰਕ ਨੂੰ ਟਾਈਮ ਲੱਗਦਾ। ਸੋ ਤੁਸੀਂ ਇਹ ਨਹੀਂ ਚਾਹੁੰਦੇ ਵੀ 1 ਮਹੀਨਾ ਤੁਹਾਡਾ ਟਰੱਕ ਖੜਾ ਰਹੇ, ਤੁਸੀਂ ਉਹਦੀ ਪੇਮੈਂਟ ਇੰਸ਼ੋਰੈਂਸ ਦਿੰਦੇ ਰਹੋ। ਤੁਸੀਂ ਟਰੱਕ ਉਦੋਂ ਲਓ ਜਦੋਂ ਤੁਹਾਡਾ ਪੇਪਰ ਵਰਕ ਕੰਪਲੀਟ ਹੋਣ ਦੇ ਨੇੜੇ ਆਉਂਦਾ। ਸੋ ਮੋਟਰ ਕੈਰੀਅਰ ਪਰਮਿਟ ਜਿਹੜਾ ਵਾ, ਉਹ ਤੁਸੀਂ ਇੰਸ਼ੋਰੈਂਸ ਜਦੋਂ ਟਰੱਕ ਲੈ ਲਿਆ ਉਦੋਂ ਮੋਟਰ ਕੈਰੀਅਰ ਪਰਮਿਟ ਫਾਈਲ ਕਰਨਾ ਹੈ। ਉਹ ਤੁਸੀਂ DMV ਦੀ ਵੈਬਸਾਈਟ 'ਤੇ ਜਾ ਕੇ ਫਾਈਲ ਕਰਨਾ, dmv.ca.gov 'ਤੇ ਜਾ ਕੇ ਉੱਥੇ ਤੁਸੀਂ ਮੋਟਰ ਕੈਰੀਅਰ ਪਰਮਿਟ ਫਾਰਮ ਹੁੰਦਾ ਵਾ ਉਹ ਭਰ ਦੇਣਾ। ਉਸ ਤੋਂ ਬਾਅਦ ਉਹਨੂੰ ਪ੍ਰਿੰਟ ਕਰਕੇ ਸਾਈਨ ਕਰਕੇ ਨਾਲ ਪੇਮੈਂਟ ਜਿੰਨੀ ਵੀ ਉਹਦੇ 'ਚ ਲਿਖੀ ਹੁੰਦੀ ਹੈ ਪਰ ਟਰੱਕ ਉਹ ਦੇਣੀ ਉਹਨਾਂ ਨੂੰ। ਅਤੇ ਜਦੋਂ ਤੁਹਾਡਾ ਉਹ ਤੁਸੀਂ ਮੇਲ ਕਰ ਦਿੱਤਾ, ਉਦੋਂ ਤੁਸੀਂ ਸਾਨੂੰ ਫੋਨ ਕਰਨਾ, ਅਸੀਂ ਤੁਹਾਡੀ ਇੰਸ਼ੋਰੈਂਸ ਫਾਈਲਿੰਗ ਕਰਨੀ, ਕਿਉਂਕਿ ਮੋਟਰ ਕੈਰੀਅਰ ਪਰਮਿਟ ਉਨੀ ਦੇਰ ਤੱਕ ਇਸ਼ੂ ਨਹੀਂ ਹੋਣਾ ਜਿੰਨੀ ਦੇਰ ਤੱਕ ਅਸੀਂ ਤੁਹਾਡੀ ਇੰਸ਼ੋਰੈਂਸ ਫਾਈਲਿੰਗ DMV ਨੂੰ ਨਹੀਂ ਕਰਦੇ। ਸੋ ਅਸੀਂ ਕਰ ਦੇਣੀ, ਉਸ ਤੋਂ ਬਾਅਦ ਤੁਹਾਨੂੰ ਮੋਟਰ ਕੈਰੀਅਰ ਪਰਮਿਟ ਆ ਜਾਣਾ। ਜਦੋਂ ਮੋਟਰ ਕੈਰੀਅਰ ਪਰਮਿਟ ਆ ਗਿਆ, ਤੁਸੀਂ ਲੀਗਲੀ ਟਰੱਕ ਚਲਾ ਸਕਦੇ ਹੋ ਕੈਲੀਫੋਰਨੀਆ 'ਚ। ਸੋ ਉਹਦੇ ਬਾਅਦ ਜਦੋਂ ਤੁਸੀਂ ਨਵੇਂ ਹੈਗੇ ਹੋ ਤਾਂ ਮੈਂ ਐਡਵਾਈਜ਼ ਕਰੂੰਗਾ ਕਿ ਆਪਣੇ ਤੁਹਾਡੇ ਨੇੜੇ ਜਿਹੜੀਆਂ ਡੰਪ ਟਰੱਕਿੰਗ ਕੰਪਨੀਜ਼ ਹੈਗੀਆਂ ਨੇ ਉਹਨਾਂ ਨੂੰ ਕਾਲ ਕਰੋ, ਉਹਨਾਂ ਨੂੰ ਆਪਣਾ ਪੇਪਰ ਵਰਕ ਭੇਜੋ, ਉਹ ਤੁਹਾਨੂੰ ਕੰਮ ਦੇਣਾ ਸ਼ੁਰੂ ਕਰ ਦੇਣਗੇ। ਇਹ ਜਿਹੜਾ ਕੰਮ ਹੈ ਸੀਜ਼ਨਲ ਹੁੰਦਾ ਹੈ, ਜਦੋਂ ਬਾਰਿਸ਼ ਪੈਂਦੀ ਹੈ, ਬਾਰਿਸ਼ ਦੇ ਮਹੀਨਿਆਂ 'ਚ ਕੰਮ ਘੱਟ ਜਾਂਦਾ ਹੈ ਕਿਉਂਕਿ ਕੰਸਟਰਕਸ਼ਨ ਜੋਬਸ ਰੁਕ ਜਾਂਦੀਆਂ, ਪਰ ਓਨਾ ਹੀ ਜ਼ਿਆਦਾ ਬਿਜ਼ੀ ਹੁੰਦਾ ਜਦੋਂ ਗਰਮੀਆਂ ਹੁੰਦੀਆਂ। ਸੋ ਐਵਰੇਜ ਤੁਹਾਡੀ ਸੇਮ ਹੀ ਆ ਜਾਂਦੀ ਹੈ, ਪਰ ਤੁਹਾਨੂੰ ਗਰਮੀਆਂ ਜ਼ਿਆਦਾ ਕੰਮ ਕਰਨਾ ਪੈਂਦਾ, ਸਿਆਲ 'ਚ ਘੱਟ ਕਰਨਾ ਪੈਂਦਾ ਕੈਲੀਫੋਰਨੀਆ ਦੇ ਵੈਦਰ ਦੇ ਹਿਸਾਬ ਨਾਲ। ਸੋ ਨਾਓ ਤੁਸੀਂ ਉਹਨਾਂ ਨਾਲ ਆਪਣਾ ਸਬ ਹੋਲਡਰ ਲੱਗ ਜਾਓ,
ਉਹ ਤੁਹਾਨੂੰ ਜੋਬਸ ਦੇਣਗੇ। ਕੁਛ ਜੋਬਸ ਜਿਹੜੀਆਂ ਤੁਹਾਨੂੰ ਆਵਰਲੀ ਪੇ ਕਰਦੀਆਂ ਨੇ $100-115 ਘੰਟੇ ਦੇ ਜਾਂ ਵੱਧ ਘੱਟ। ਕੁਛ ਤੁਹਾਨੂੰ ਟਨੇਜ ਦੇ ਹਿਸਾਬ ਨਾਲ ਦਿੰਦੀਆਂ ਵੀ ਪਰ ਟਨ ਇੰਨੇ ਪੈਸੇ। ਕੁਛ ਤੁਹਾਨੂੰ ਲੋਡਾਂ ਦੇ ਹਿਸਾਬ ਨਾਲ ਦਿੰਦੀਆਂ ਪਰ ਲੋਡ ਇੰਨੇ ਪੈਸੇ। ਸੋ ਆਪਣੇ ਜਿਹੜੀਆਂ ਤੁਹਾਨੂੰ ਪ੍ਰੋਫਿਟੇਬਲ ਹੋਣ ਉਹ ਜੋਬਸ ਕਰੋ ਅਤੇ ਤੁਹਾਨੂੰ ਮੰਥਲੀ ਪੇ ਕਰਦੇ ਨੇ। ਮੋਸਟ ਟਰੱਕਿੰਗ ਕੰਪਨੀਜ਼ ਡੰਪ ਟਰੱਕ ਇੰਡਸਟਰੀ ਵਿੱਚ ਤੁਹਾਨੂੰ ਮੰਥਲੀ ਪੇ ਕਰਦੀਆਂ। ਇਸ ਕਰਕੇ ਜ਼ਰੂਰੀ ਆ ਵੀ ਤੁਹਾਡੇ ਕੋਲ ਘੱਟ ਤੋਂ ਘੱਟ 1.5-2 ਮਹੀਨਿਆਂ ਦੇ ਆਪਣੇ ਤੁਹਾਡੇ ਕੋਲ ਰਿਜ਼ਰਵ ਫੰਡਸ ਹੋਣ, ਜਿਹਦੇ 'ਚ ਤੁਸੀਂ ਆਪਣੀ ਪੇਮੈਂਟ ਦੇ ਸਕੋ, ਇੰਸ਼ੋਰੈਂਸ ਦੇ ਸਕੋ, ਤੁਸੀਂ ਡੀਜ਼ਲ ਪਵਾ ਸਕੋ ਅਤੇ ਕੋਈ ਨਾ ਕੋਈ ਜਿਹੜੀ ਅਨਐਕਸਪੈਕਟਡ ਰਿਪੇਅਰ ਆ ਉਹਦਾ ਧਿਆਨ ਰੱਖ ਸਕੋ। ਸੋ ਇਹਨਾਂ ਤੋਂ ਇਹ ਤੁਸੀਂ ਨਾਲ ਪਹਿਲੋਂ ਆਪਣੇ ਪਲੈਨਿੰਗ ਦੇ ਵਿੱਚ ਲੈ ਕੇ ਤੁਰੋ ਵੀ ਤੁਹਾਡੇ ਕੋਲ ਇੰਨੇ ਕੁ ਫੰਡਸ ਹੋਣੇ ਚਾਹੀਦੇ ਆ। ਅਤੇ ਸੋ ਤੁਹਾਡਾ ਕੰਮ ਚੱਲ ਪਿਆ। ਹੁਣ ਇਸ ਤੋਂ ਬਾਅਦ ਜੇ ਤੁਸੀਂ ਗਰੋ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਮੈਂ ਹੋਰ ਟਰੱਕ ਪਾਵਾਂ, ਮੈਂ ਇੱਕ ਵੱਡੀ ਕੰਪਨੀ ਕ੍ਰੀਏਟ ਕਰਾਂ, ਉਹ ਇੱਥੋਂ ਹੀ ਅੱਗੇ ਸ਼ੁਰੂ ਤੋਂ ਅਗਲੇ ਸਟੈਪਸ ਆ। ਉਹਦੇ ਲਈ ਤੁਸੀਂ ਟਰੱਕ ਜੇ ਹੋਰ ਲੈਣੇ ਆ ਜਾਂ ਤੁਸੀਂ ਨਾਲ ਆਪਣੇ ਬੰਦੇ ਹੋਰ ਜੋੜਨੇ ਆ ਸਬ ਹੌਲਰ, ਅਤੇ ਫਿਰ ਤੁਹਾਨੂੰ ਸਰਟੀਫਿਕੇਸ਼ਨਸ ਲੈਣੀਆਂ ਚਾਹੀਦੀਆਂ ਨੇ। ਸਰਟੀਫਿਕੇਸ਼ਨਸ ਆ ਜਿੱਦਾਂ MBE, SBE, DBE, WMBE, ਇਹ ਸਰਟੀਫਿਕੇਸ਼ਨ ਤੁਹਾਨੂੰ ਲੈਣੀਆਂ ਚਾਹੀਦੀਆਂ ਨੇ। ਉਹਦੇ ਨਾਲ ਤੁਹਾਨੂੰ ਬਿਡ ਜਦੋਂ ਤੁਸੀਂ ਕਰੋਗੇ ਕੰਟਰੈਕਟਰ ਨਾਲ ਤੁਹਾਡੇ ਦਾ ਕੰਮ ਦੇਣ ਦੇ ਚਾਂਸਿਸ ਤੁਹਾਨੂੰ ਵੱਧ ਜਾਂਦੇ ਆ, ਕਿਉਂਕਿ ਤੁਹਾਡੇ ਕੋਲ ਸਰਟੀਫਿਕੇਸ਼ਨਸ ਹੈ ਅਤੇ ਉਹਨਾਂ ਨੂੰ ਤੁਹਾਡੀਆਂ ਸਰਟੀਫਿਕੇਸ਼ਨਸ ਦੇ ਬੇਸ 'ਤੇ ਕੰਮ ਉਹਨਾਂ ਨੂੰ ਬਿਡਸ ਜ਼ਿਆਦਾ ਮਿਲਦੀਆਂ ਨੇ, ਉਹਨਾਂ ਦਾ ਡਿਸਕਾਊਂਟ ਮਿਲਦਾ ਹੈ। ਸੋ ਉਹ ਪ੍ਰੈਫਰ ਕਰਦੇ ਉਹਨਾਂ ਟਰੱਕਿੰਗ ਕੰਪਨੀਜ਼ ਨਾਲ ਡੀਲ ਕਰਨਾ ਜਿਨ੍ਹਾਂ ਦੇ ਕੋਲ ਸਰਟੀਫਿਕੇਸ਼ਨਸ ਹੁੰਦੀਆਂ ਨੇ। ਇਹ ਸਾਰੀਆਂ ਸਰਟੀਫਿਕੇਸ਼ਨ ਸਟੇਟ ਤੋਂ ਜਾਂ ਵੱਖੋ ਵੱਖਰੀਆਂ ਏਜੰਸੀਜ਼ ਤੋਂ ਮਿਲਦੀਆਂ ਨੇ। ਜੇ ਤੁਸੀਂ ਚਾਹੁੰਦੇ ਹੋ ਸਰਟੀਫਿਕੇਸ਼ਨਸ ਬਾਰੇ ਕੋਈ ਸਲਾਹ ਕਰਨੀ ਜਾਂ ਤੁਹਾਨੂੰ ਨਹੀਂ ਪਤਾ, ਸਾਨੂੰ ਕਾਲ ਕਰ ਸਕਦੇ ਹੋ ਤੁਸੀਂ, ਅਸੀਂ ਤੁਹਾਨੂੰ ਹੈਲਪ ਕਰ ਦਿਆਂਗੇ। ਸਾਡਾ ਨੰਬਰ ਹੈਗਾ 1-800-405-7421, 1-800-405-7421 ਅਤੇ ਅਸੀਂ ਤੁਹਾਨੂੰ ਸਲਾਹ ਦੇ ਸਕਦੇ ਹਾਂ ਜਾਂ ਗਾਈਡ ਕਰ ਸਕਦੇ ਹਾਂ। ਸੋ ਸਰਟੀਫਿਕੇਸ਼ਨਸ ਹੈਗੀਆਂ ਨੇ MBE ਮਿਨੋਰਿਟੀ ਬਿਜ਼ਨਸ ਐਂਟਰਪ੍ਰਾਈਜ਼, SBE ਸਮਾਲ ਬਿਜ਼ਨਸ ਐਂਟਰਪ੍ਰਾਈਜ਼, DBE ਡਿਸਐਡਵਾਂਟੇਜ ਬਿਜ਼ਨਸ ਐਂਟਰਪ੍ਰਾਈਜ਼, WMBE ਵੂਮਨ ਮਿਨੋਰਿਟੀ ਬਿਜ਼ਨਸ ਐਂਟਰਪ੍ਰਾਈਜ਼। ਇਹ ਸਾਰੀਆਂ ਤੁਸੀਂ ਜਿਹੜੀ ਵੀ ਤੁਸੀਂ ਕੁਆਲੀਫਾਈ ਕਰ ਸਕਦੇ ਜ਼ਰੂਰ ਲੈਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਜੇ ਗਰੋ ਕਰਨਾ ਤਾਂ ਫਿਰ ਤੁਹਾਨੂੰ ਕੰਸਟਰਕਸ਼ਨ ਕੰਪਨੀ ਜਿਹੜੇ ਜਨਰਲ ਕੰਟਰੈਕਟਰਸ ਤੁਹਾਡੇ ਏਰੀਆ 'ਚ ਕੰਮ ਕਰਦੇ ਆ ਉਹਨਾਂ ਨੂੰ ਫੋਨ ਕਰੋ, ਉਹਨਾਂ ਨਾਲ ਸੈਟਅਪ ਕਰੋ, ਉਹਨਾਂ ਨੂੰ ਆਪਣੀ ਕੰਪਨੀ ਬਾਰੇ ਇਨਫੋਰਮੇਸ਼ਨ ਦਿਓ, ਤੁਹਾਡੇ ਕੋਲ ਕਿੰਨੇ ਟਰੱਕ ਆ, ਚਾਹੇ ਤੁਹਾਡੇ ਆ ਜਾਂ ਸਬ ਹੌਲਡਰਸ ਦੇ ਆ, ਤੁਸੀਂ ਕਿਹੜੇ ਟਾਈਪ ਦੇ ਟਰੱਕ ਆ, ਤੁਸੀਂ ਕੀ ਕੰਮ ਉਹਨਾਂ ਲਈ ਕਰ ਸਕਦੇ ਹੋ। ਤੁਹਾਨੂੰ ਹੌਲੀ ਹੌਲੀ ਉਹ ਕੰਮ ਦੇਣਾ ਸ਼ੁਰੂ ਕਰਨਗੇ ਅਤੇ ਅਸੀਂ ਉਹਨਾਂ ਨੂੰ ਹਰ ਇੱਕ ਨੂੰ ਤੁਹਾਡੀ ਇੰਸ਼ੋਰੈਂਸ ਸਰਟੀਫਿਕੇਟ ਭੇਜਦੇ ਜਾਵਾਂਗੇ, ਕਿਉਂਕਿ ਇੰਸ਼ੋਰੈਂਸ ਤੋਂ ਬਗੈਰ ਉਹਨਾਂ ਨੇ ਕਿਸੇ ਨੇ ਤੁਹਾਨੂੰ ਕੰਮ ਨਹੀਂ ਦੇਣਾ। ਸੋ ਸਾਨੂੰ ਨਾਲ ਦੀ ਨਾਲ ਦੱਸੀ ਜਾਓ, ਅਸੀਂ ਭੇਜੀ ਜਾਵਾਂਗੇ। ਇਸ ਤੋਂ ਬਾਅਦ ਤੁਸੀਂ ਆਪਣੀਆਂ ਬਿਡਸ ਡਾਇਰੈਕਟ ਕਰ ਸਕਦੇ ਹੋ। ਉਹਦੇ ਲਈ ਵੈਬਸਾਈਟਸ ਹੈਗੀਆਂ buildersexchange.com ਜਾਂ constructconnect.com। ਬਿਲਡਰਸ ਐਕਸਚੇਂਜ ਜਾਂ ਕੰਸਟਰਕਟ ਕਨੈਕਟ 'ਤੇ ਜਾ ਕੇ ਅਤੇ ਡੇਲੀ ਜਿਹੜੀਆਂ ਜਾਂ ਵੀਕਲੀ ਨੈਕਸਟ ਵੀਕ ਕਿਹੜੀਆਂ ਬਿਡਸ ਹੋਣੀਆਂ ਉਹ ਸਾਰੀਆਂ ਮੈਨਸ਼ਨ ਹੁੰਦੀਆਂ। ਉਹਨੂੰ ਤੁਸੀਂ ਖੋਲੋਗੇ, ਉਹਦੇ 'ਚ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਬਿਡ ਦੇ ਵਿੱਚ ਟਰੱਕਿੰਗ ਦੀ ਲੋੜ ਹੈ। ਉਹ ਤੁਸੀਂ ਬਿਡ ਦੇ ਵਿੱਚ ਐਜ਼ ਸਬ ਕੰਟਰੈਕਟਰ, ਕਿਉਂਕਿ ਕੰਟਰੈਕਟਰ ਹਮੇਸ਼ਾ ਉਹ ਹੁੰਦਾ ਜਿਹਨੇ ਕੰਸਟਰਕਸ਼ਨ ਕਰਨੀ ਆ, ਜਨਰਲ ਕੰਟਰੈਕਟਰ ਦੇ ਥੱਲੇ ਸਬ ਕੰਟਰੈਕਟਰ ਹੁੰਦੇ ਆ। ਐਜ਼ ਸਬ ਕੰਟਰੈਕਟਰ ਤੁਸੀਂ ਉਹ ਬਿਡ ਭਰੋ, ਆਪਣੇ ਰੇਟਸ ਉਹਨਾਂ ਨੂੰ ਭੇਜੋ ਅਤੇ ਆਪਣੀ ਸਰਟੀਫਿਕੇਸ਼ਨ ਭੇਜੋ। ਤਾਂ ਜੇ ਉਹ ਬਿਡ ਮਿਲ ਜਾਂਦੀ ਹੈ ਤਾਂ ਤੁਹਾਨੂੰ ਉਹ ਜੋਬ ਮਿਲ ਜੂਗੀ ਅਤੇ ਤੁਸੀਂ ਕਰ ਸਕਦੇ ਹੋ। ਜਦੋਂ ਵੀ ਤੁਸੀਂ ਬਿਡ ਦੇ ਅੰਡਰ ਜੋਬ ਕਰਨੀ ਹੈ ਤਾਂ ਪ੍ਰੀ ਲੀਨ ਜ਼ਰੂਰ ਪਾਓ, ਉਹ ਤੁਹਾਡੀ ਗਰੰਟੀ ਹੁੰਦੀ ਪੇਮੈਂਟ ਦੀ। ਇੱਕ ਡਾਕੂਮੈਂਟ ਆ ਲੀਗਲੀ ਜਿਹਦੇ 'ਚ ਤੁਹਾਡੀ ਲੀਨ ਪੈ ਜਾਂਦੀ ਪ੍ਰਾਪਰਟੀ 'ਤੇ, ਉਸ ਪ੍ਰੋਜੈਕਟ 'ਤੇ, ਅਤੇ ਤੁਹਾਨੂੰ ਪੈਸੇ ਉਹਨਾਂ ਨੂੰ ਦੇਣੇ ਪੈਂਦੇ ਆ। ਜੇ ਕੁਛ ਤੁਹਾਡੀ ਕੰਪਨੀ ਦੇ ਕੋਈ ਪੈਸੇ ਨਹੀਂ ਮਾਰ ਸਕਦਾ, ਇਸ ਕਰਕੇ ਪ੍ਰੀ ਲੀਨ ਪਾਓ। ਉਹਦੇ ਲਈ ਵੀ ਜੇ ਤੁਸੀਂ ਸਮਝਣਾ ਹੈ ਕਿ ਕਿਸ ਤਰ੍ਹਾਂ ਪ੍ਰੀ ਲੀਨ ਪਾਈ ਦੀ ਆ, ਸਾਨੂੰ ਕਾਲ ਕਰੋ 1-800-405-7421 'ਤੇ। ਅਸੀਂ ਤੁਹਾਡੀ ਹੈਲਪ ਕਰਾਂਗੇ, ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਹੁੰਦਾ। ਸੋ ਬਾਕੀ ਇੰਸ਼ੋਰੈਂਸ ਵਾਸਤੇ ਜੇ ਤੁਹਾਡੀ ਇੰਸ਼ੋਰੈਂਸ ਐਕਸਪਾਇਰ ਹੋ ਰਹੀ ਆ ਜਾਂ ਤੁਸੀਂ ਰੀਨਿਊ ਕਰਾਉਣੀ ਆ ਜਾਂ ਤੁਸੀਂ ਨਵੀਂ ਇੰਸ਼ੋਰੈਂਸ ਲੈਣੀ ਆ, ਕਿਸੇ ਵੀ ਤਰ੍ਹਾਂ ਦੀ ਟਰੱਕ ਇੰਸ਼ੋਰੈਂਸ ਲਈ ਸਾਨੂੰ ਕਾਲ ਕਰੋ 1-800-405-7421, 1-800-405-7421 ਜਾਂ ਸਾਡੀ ਵੈਬਸਾਈਟ fleetlineinsurance.com 'ਤੇ ਜਾ ਕੇ ਤੁਸੀਂ ਆਪਣਾ ਕੰਟੈਕਟ ਅਸ ਫਾਰਮ ਖੋਲ੍ਹ ਕੇ ਆਪਣੀ ਇਨਫੋਰਮੇਸ਼ਨ ਭਰ ਦਿਓ। ਅਸੀਂ ਤੁਹਾਨੂੰ ਉਸੇ ਵੇਲੇ ਕੰਟੈਕਟ ਕਰਾਂਗੇ ਅਤੇ ਸਾਡੀ 24/7 ਕਸਟਮਰ ਸਰਵਿਸ ਆ, ਹਰ ਵੇਲੇ ਅਸੀਂ ਅਵੇਲੇਬਲ ਹਾਂ ਤੁਹਾਡੇ ਲਈ ਅਤੇ ਅਸੀਂ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਦੇਵਾਂਗੇ ਟਰੱਕਿੰਗ ਦੇ ਵਿੱਚ ਅਤੇ ਟਰੱਕ ਇੰਸ਼ੋਰੈਂਸ ਦੇ ਵਿੱਚ। ਅਤੇ ਹੋਪਫੁਲੀ ਇਹ ਸਾਰੀ ਇਨਫੋਰਮੇਸ਼ਨ ਤੁਹਾਡੇ ਲਈ ਹੈਲਪਫੁਲ ਹੋਊਗੀ। ਜੇ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਇਹਨੂੰ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਹੋਰ ਨਵੀਆਂ ਵੀਡੀਓਜ਼ ਪਾਉਂਦੇ ਰਹੀਏ ਅਤੇ ਆਪਣੀ ਕਮਿਊਨਿਟੀ ਦੀ ਕੁਛ ਨਾ ਕੁਛ ਹੈਲਪ ਕਰਦੇ ਰਹੀਏ।
ਸੋ ਇਹਦੇ ਨਾਲ ਹੀ ਗੁੱਡ ਲੱਕ ਤੁਹਾਨੂੰ ਸਾਰਿਆਂ ਨੂੰ, ਅਤੇ ਸਤਿ ਸ਼੍ਰੀ ਅਕਾਲ ਜੀ।